ਅੱਜ ਅੰਮ੍ਰਿਤਸਰ ਜ਼ਿਲ੍ਹਾ ਭਾਜਪਾ ਵੱਲੋਂ ਜ਼ਿਲ੍ਹਾ ਪ੍ਰਧਾਨ ਅਜੇ ਸ਼ਨੀ ਦੀ ਅਗਵਾਈ ਹੇਠ ਹਾਲ ਗੇਟ ਚੌਂਕ ਵਿਖੇ ਕੈਪਟਨ ਅਮਰਿੰਦਰ ਸਿੰਘ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਤੇ ਰਾਜੇਸ਼ ਸ਼ਨੀ ਨੇ ਗੱਲਬਾਤ ਕਰਦਿਆਂ ਕਿਹਾ ਕਿ ਕਾਂਗਰਸ ਸਰਕਾਰ ਨੇ ਪਿਛਲੇ 10 ਮਹੀਨਿਆਂ ਵਿੱਚ ਜਨਤਾ ਨਾਲ ਕੀਤਾ ਹੋਇਆ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਹੈ। ਸਿੱਧੂ ਦੇ ਸਵਾਲ ਦਾ ਜਵਾਬ ਦਿੰਦੇ ਰਾਜੇਸ਼ ਸ਼ਨੀ ਨੇ ਆਖਿਆ ਕਿ ਪੰਜਾਬ ਦੇ ਲੋਕ 2019 ਵਿੱਚ ਕਾਂਗਰਸ ਸਰਕਾਰ ਤੋਂ ਬਦਲਾ ਲੈਣਗੇ ਅਤੇ ਕੈਪਟਨ ਨੂੰ ਰਾਜਨੀਤੀ ਤੋਂ ਬਾਹਰ ਰਸਤਾ ਦਿਖਾਉਣਗੇ। ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਨੇਤਰਤਵ 'ਚ ਪਿਛਲੇ 10 ਮਹੀਨਿਆਂ ਤੋਂ ਇੱਕ ਅਲੋਕ ਪ੍ਰਿਯ ਸਰਕਾਰ ਜਿਹੜੀ ਉਹ ਚੱਲ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਸਰਕਾਰ ਨੇ 10 ਮਹੀਨਿਆਂ ਦੇ ਵਿੱਚ ਕੋਈ ਵੀ ਵਾਅਦਾ ਜਿਹੜਾ ਜਨਤਾ ਨੇ ਕੀਤਾ ਪੂਰਾ ਨਹੀਂ ਕੀਤਾ, ਔਰ ਇਸ ਤੋਂ ਝੂਠ 428 ਵਾਅਦੇ ਕਾਂਗਰਸ ਕਹਿੰਦੀ ਆਪਾਂ ਚੋਣਾਵਾਂ 'ਚ ਕੀਤੇ ਸੀ, 128 ਵਾਅਦੇ ਜਿਹੜੇ ਉਹ ਪੂਰੇ ਕਰ ਚੁੱਕੇ ਹਾਂ। ਜਦ ਵੀ ਜਨਤਾ ਜਿਹੜੀ ਉਹ ਤਰਸਤ ਹੈ, ਔਰ ਇਹਨਾਂ ਦੇ ਜਿਹੜੇ ਮੰਤਰੀ ਨੇ ਉਹ ਭ੍ਰਿਸ਼ਟਾਚਾਰ 'ਚ ਲਿਪਤ ਹੋ ਕੇ ਰਿਜ਼ਾਈਨ ਕਰ ਰਹੇ ਨੇ, ਅਸਤੀਫੇ ਦੇ ਰਹੇ ਨੇ। ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਤਦ ਤੱਕ ਚੈਨ ਨਹੀਂ ਬੈਠੇਗਾ ਜਦ ਤੱਕ ਇਹ ਸਰਕਾਰ ਨੂੰ ਜਿਹੜਾ ਇਹ ਹਟਾ ਨਹੀਂ ਦਿੰਦੇ, ਔਰ ਇਹ ਸਰਕਾਰ ਆਪਣੇ ਹੀ ਭ੍ਰਿਸ਼ਟਾਚਾਰ ਦੇ ਬੋਝ ਥੱਲੇ ਜਿਹੜੀ ਜਿਹਨਾਂ 'ਚ ਡਿੱਗ ਨਹੀਂ ਸਕਦੀ। ਭਾਰਤੀ ਜਨਤਾ ਪਾਰਟੀ ਲੋਕਾਂ ਦੇ ਹਿੱਤਾਂ ਦੇ ਲਈ ਹਮੇਸ਼ਾ ਸੜਕਾਂ 'ਤੇ ਰਹੀ ਹੈ ਔਰ ਰਹਿੰਦੀ ਰਹੇਗੀ, ਔਰ ਇਹਨਾਂ ਸਰਕਾਰ ਨੂੰ ਜਿਹੜਾ ਇਹ ਚੈਨ 'ਚ ਨਹੀਂ ਬੈਠਾ ਦਿੱਤਾ ਜਾਏਗਾ। ਅੱਜ ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਨੇ ਆਪਣੇ ਸਾਰੇ ਹੀ ਕਾਰਜਕਰਤਾ ਦੇ ਨਾਲ ਹਾਰਗੇਟ ਦੇ ਵਿੱਚ ਜਿਹੜਾ ਹੈ ਉਹ ਧਰਨਾ ਪ੍ਰਦਰਸ਼ਨ ਕੀਤਾ ਹੈ ਔਰ ਕੈਪਟਨ ਸਰਕਾਰ ਦਾ ਪੁਤਲਾ ਸਾੜਿਆ ਹੈ ਤਾਂ ਕਿ ਕੈਪਟਨ ਸਰਕਾਰ ਜਿਹੜੀ ਹੋਸ਼ 'ਚ ਆਵੇ ਔਰ ਜਨਤਾ ਦੇ ਹਿੱਤਾਂ 'ਚ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰੇ ਕਰ ਸਕੇ। ਭਾਰਤੀ ਜਨਤਾ ਪਾਰਟੀ ਕਾਨਫਰੰਸ ਕੀਤੀ, ਉਹਦੇ 'ਚ ਕਿਹਾ ਗਿਆ ਵੀ ਸਿਰਫ ਪੰਜਾਬ 'ਚੋਂ 2 ਸੀਟਾਂ ਲੈ ਕੇ ਆਏ ਨੇ, ਇਹ ਇੱਕ ਕਾਰਨ ਹੈ ਇਹਨਾਂ ਦੇ ਬੰਬਈ ਤੋਂ ਤੁਸੀਂ ਟ੍ਰੇਨ 'ਚ ਵਿੱਚ ਬੈਠ ਜਾਓ, ਬੰਬਈ ਤੋਂ ਲੈ ਕੇ ਲੁਧਿਆਣੇ ਤੱਕ ਕਾਂਗਰਸ ਦਾ ਇੱਕ ਵੀ ਸਾਂਸਦ ਤੁਹਾਨੂੰ ਨਹੀਂ ਮਿਲੇਗਾ ਲੁਧਿਆਣੇ। ਉਹ ਅੱਗੇ ਆਣ ਕੇ ਜਿਹੜਾ ਹੈਗਾ ਉਹ ਸਾਂਸਦ ਤੁਹਾਨੂੰ ਲੁਧਿਆਣੇ ਅਤੇ ਅੰਮ੍ਰਿਤਸਰ ਜਾ ਕੇ ਮਿਲਣਗੇ। ਇਹ ਸਰਕਾਰ ਜਿਹੜੀ UPS ਸਰਕਾਰ ਸੀ, ਇਹ ਆਪਣੇ ਵਾਅਦੇ ਪੂਰੇ ਨਾ ਕਰਨ ਕਰਕੇ ਜਿਹੜਾ ਇਹ 200 ਕਿੰਨੀਆਂ ਸੀਟਾਂ ਤੋਂ ਜਿਹੜਾ ਇਹ ਉਹ 44 ਸੀਟਾਂ 'ਤੇ ਆ ਗਈ ਹੈ, ਅਤੇ ਹੁਣ ਅਗਲੀ 2019 ਦੀ ਇਲੈਕਸ਼ਨ ਦੇ ਵਿੱਚ ਇਹ 44 'ਤੇ ਵੀ ਨਹੀਂ ਰਹੇਗੀ। ਇਹਨਾਂ ਦੀ ਜਿਹੜੀ ਹੈਗੀ ਹੈ ਉਹ ਇਹ 10 ਦੇ ਉੱਤੇ ਨਹੀਂ ਵੱਧ ਸਕਣਗੇ ਜਿੰਨੀ ਇਹ ਭ੍ਰਿਸ਼ਟਾਚਾਰੀ ਸਰਕਾਰ ਆ ਜਿਹੜੀਆਂ ਚਲਾ ਰਹੀ ਨੇ।